ਪਿੰਡਾਂ ਜੋਗੀਆਂ ਤੋਂ ਅਸੀਂ ਪਹੁੰਚ ਗਏ ਸੀ ਕਟਾਸ ਰਾਜ। ਮੈਂ ਕਹਾਂਗਾ ਕਿ ਕਟਾਸ ਰਾਜ ਵੀ ਇੱਕ ਮਿਸਟੀਰੀਅਸ ਪਲੇਸ, ਜਿਹਨੂੰ ਕਿ ਕਹਾਂਗਾ ਕਿ ਇੰਝ ਇੱਕ ਖੁਆਬਾਂ ਦੀ ਦੁਨੀਆ ਲੱਗਦੀ ਹੈ ਅਗਰ ਮਹਾਂਭਾਰਤਾ ਦਾ ਜ਼ਿਕਰ ਆਵੇ ਜਾਂ ਮਹਾਂਦੇਵ ਦੇ ਹੰਝੂਆਂ ਦਾ ਆਵੇ ਕਿ ਮਹਾਂਦੇਵ ਦੇ ਦੋ ਹੰਝੂ ਡਿੱਗੇ ਆਪਣੀ ਬੀਵੀ ਦੀ ਯਾਦ ਦੇ ਵਿੱਚ ਜਿਹੜੇ ਉਹਨਾਂ ਨੇ ਡਿਗਾਏ, ਉਹ ਡਿੱਗੇ ਕਿੱਥੇ, ਇੱਕ ਅਜਮੇਰ 'ਚ ਜਾ ਕੇ ਡਿੱਗਾ ਅਤੇ ਉੱਥੇ ਬਣ ਗਈ ਝੀਲ, ਅਤੇ ਦੂਸਰਾ ਡਿੱਗਿਆ ਚਕਵਾਲ ਦੇ ਵਿੱਚ ਕਟਾਸ ਰਾਜ ਦੇ ਮੁਕਾਮ ਦੇ ਉੱਤੇ ਕਿ ਜਿਹਦੇ ਮਹਾਰਾਜ ਦੇ ਹੰਝੂਆਂ ਦੇ ਨਾਲ ਬਣੀ ਹੋਈ ਜਿਹੜੀ ਝੀਲ ਹੈ ਜਿਹਨੂੰ ਕਿ ਆਂਸੂ ਝੀਲ ਕਿਹਾ ਜਾਂਦਾ, ਟੀਅਰ ਲੇਕ ਕਿਹਾ ਜਾਂਦਾ, ਉਹਦਾ ਪਾਣੀ ਕਿਸੇ ਹਾਲ ਦੇ ਵਿੱਚ ਵੀ ਤੁਸੀਂ ਪਾਓ ਅਤੇ ਉਹ ਸਬਜ਼ ਹੋ ਜਾਂਦਾ। ਸੱਤ ਗ੍ਰਹਿ ਦੀ ਗੱਲ ਕਰੀਏ ਜਾਂ ਰਾਮਾ ਚੰਦਰਾ ਮੰਦਰ ਦੀ ਗੱਲ ਕਰੀਏ ਜਾਂ ਮਹਾਰਾਜਾ ਰਣਜੀਤ ਸਿੰਘ ਦੀ ਬਾਰਾਂਦਰੀ ਦੀ ਗੱਲ ਕਰੀਏ ਜਾਂ ਜਨਰਲ ਹਰੀ ਸਿੰਘ ਨਲਵਾ ਜੀ ਦੀਆਂ ਬਣਾਈਆਂ ਹੋਈਆਂ ਚੌਕੀਆਂ ਦੀ ਗੱਲ ਕਰੀਏ ਅਤੇ ਜਾਂ ਫਿਰ ਉਹਨਾਂ ਦੀ ਰੈਜ਼ੀਡੈਂਸ ਦੀ ਗੱਲ ਕਰੀਏ, ਉਹਨਾਂ ਦੀ ਹਵੇਲੀ ਦੀ ਗੱਲ ਕਰੀਏ, ਮੈਂ ਕਹਾਂਗਾ ਕਿ ਬਹੁਤ ਹੀ ਗਹਿਰੇ ਫੁੱਟਸਟੈਪ ਨੇ। ਅਲ ਬੈਰੂਨੀ ਦਾ ਜ਼ਿਕਰ ਕਰੀਏ, ਜ਼ਮੀਨ ਦਾ ਅਗਰ ਮਾਪ ਕੱਢਿਆ ਜਾਂ ਜਿੱਥੇ ਨਾਪ ਕੀਤਾ ਜ਼ਮੀਨ ਦਾ ਮਰਕਜ਼ ਕੱਢਿਆ ਅਲ ਬੈਰੂਨੀ ਨੇ, ਅਤੇ ਉਹ ਵੀ ਜਗ੍ਹਾ ਜਿਹੜੀ ਸੀ ਉਹ ਕਿਹੜੀ ਸੀ, ਉਹ ਸੀ ਕਟਾਸ ਰਾਜ ਸੀ। ਕਟਾਸ ਰਾਜ ਚਕਵਾਲ ਨੂੰ ਇਹ ਸ਼ਰਫ ਹਾਸਲ ਹੈ ਜਿੱਥੇ ਇਹਦੀ ਜਿਹੜੀ ਲੈਂਡ ਹੈ ਉਹਦੇ ਅੰਦਰ ਬਹੁਤ ਜ਼ਿਆਦਾ ਸਾਰੀ ਜ਼ਰਖੇਜ਼ੀ ਪਾਈ ਜਾਂਦੀ ਹੈ। ਉੱਥੇ ਉੱਥੇ ਅਗਰ ਤੁਸੀਂ ਦੇਖੋ ਤਾਂ ਨਾਲ ਨਾਲ ਤਾਰੀਖ ਦੇ ਅਨਮਿਟਣ ਜਿਹੜੇ ਪਹਿਲੂ ਨੇ ਉਹ ਵੀ ਜਿਹੜੇ ਨੇ ਉਹ ਮੌਜੂਦ ਨੇ ਚਕਵਾਲ ਦੇ ਵਿੱਚ। ਅਗਰ ਦਰੁਪਤੀ ਦਾ ਮਹਿਲ ਦੀ ਜ਼ਿਕਰ ਕੀਤਾ ਜਾਵੇ ਤਾਂ ਉਹ ਵੀ ਚੂਹਾ ਕਰਿਆਲਾਂ ਦੇ ਕੋਲ, ਔਰ ਅਗਰ ਕਟਾਸ ਰਾਜ ਦੀ ਝੀਲ ਤੋਂ ਲੈ ਕੇ ਮੰਦਰਾਂ ਤੱਕ ਦਾ ਜ਼ਿਕਰ ਕੀਤਾ ਜਾਏ ਔਰ ਨਾਲ ਹੀ ਅੱਗੇ ਥੋੜ੍ਹਾ ਜਿੰਨਾ ਬੇਲੋਟ ਦਾ ਜ਼ਿਕਰ ਕੀਤਾ ਜਾਵੇ ਜਾਂ ਮੇਲੋਟ ਦਾ ਜ਼ਿਕਰ ਕੀਤਾ ਜਾਏ ਤਾਂ ਇਹ ਸਾਰਾ ਸਿਲਸਿਲਾ ਜਿਹੜਾ ਇੱਥੋਂ ਹੀ ਚੱਲਦਾ ਹੋਇਆ ਅੱਗੇ ਚਲਾ ਜਾਂਦਾ। ਮੈਂ ਕਹਾਂਗਾ ਕਿ ਮੇਰੇ ਦੇਸ਼ ਪੰਜਾਬ ਨੂੰ ਰੱਬ ਨੇ ਬਹੁਤ ਜ਼ਿਆਦਾ ਸਾਰੀਆਂ ਨੇਮਤਾਂ ਨਾਲ ਨਵਾਜ਼ਿਆ, ਜਿੱਥੇ ਨੇਮਤਾਂ ਨਾਲ ਨਵਾਜ਼ਿਆ ਉੱਥੇ ਉਹਦੀ ਹਿਸਟਰੀ ਨੂੰ ਵੀ ਰੱਬ ਨੇ ਖੁਦ ਸਾਂਭ ਕੇ ਰੱਖਿਆ। ਅਸੀਂ ਸਾਂਭੀਏ ਨਾ ਸਾਂਭੀਏ, ਲੇਕਿਨ ਤਾਰੀਖ ਦੇ ਪੰਨੇ ਜਿਹੜੇ ਨੇ, ਮੈਂ ਕਹਾਂਗਾ ਕੁਦਰਤ ਜਿਹੜੀ ਹੈ ਉਹਦੇ ਨਕਸ਼ ਮਿਟਣ ਨਹੀਂ ਦਿੰਦੀ। ਕੁਛ ਲੋਕ ਕਹਿੰਦੇ ਨੇ ਕਿ ਪਾਕਿਸਤਾਨ ਦੇ ਅੰਦਰ ਇਹ ਚੀਜ਼ਾਂ ਖਤਮ ਹੋ ਗਈਆਂ, ਆਓ ਤੁਸੀਂ ਕਟਾਸ ਰਾਜ ਆ ਕੇ ਦੇਖੋ ਕਿ ਸ਼ਿਵਰਾਤਰੀ ਦੇ ਉੱਤੇ ਔਰ ਸ਼ਿਵ ਜੀ ਦੀ ਜਿਸ ਪੂਜਾ ਹੁੰਦੀ ਹੈ ਜਾਂ ਉਹਨਾਂ ਦੇ ਪਹਿਲਾ ਸ਼ਿਵਲਿੰਗ ਜਿਹੜਾ ਉਹਦੀ ਪੂਜਾ ਕੀਤੀ ਜਾਂਦੀ ਹੈ, ਅਤੇ ਉਹ ਸਭ ਲੋਕ ਜਿਹੜੇ ਕਿੱਥੇ ਆਉਂਦੇ ਨੇ, ਕਟਾਸ ਰਾਜ ਦੇ ਵਿੱਚ ਆਉਂਦੇ ਨੇ। ਕਟਾਸ ਰਾਜ ਜਿਹੜਾ ਕਿ ਮੋਸਟ ਇੰਪੋਰਟੈਂਟ ਪਲੇਸ ਆਫ ਜਿਹੜੀ ਹੈ ਹਿੰਦੂਇਜ਼ਮ ਦੀ ਹੈ, ਨਾ ਭੁੱਲੋ। ਨਾਲ ਨਾਲ ਹੀ ਇਹ ਸਿੱਖ ਰਾਜ ਦੇ ਵਾਸਤੇ ਵੀ ਇੱਕ ਬਹੁਤ ਇੰਪੋਰਟੈਂਟ ਜਗ੍ਹਾ ਹੈ। ਕਿਸ ਤਰ੍ਹਾਂ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਜਨਰਲ ਹਰੀ ਸਿੰਘ ਨਲਵਾ ਵਰਗੇ ਕਾਬਲ ਜਰਨੈਲ ਨੂੰ ਨੌਰਥ ਵੈਸਟ ਨੂੰ ਇਨਵੇਟ ਕਰਨ ਵਾਸਤੇ ਭੇਜਿਆ, ਤਾਂ ਜਨਰਲ ਹਰੀ ਸਿੰਘ ਨਲਵਾ ਨੇ ਚਾਰ ਚੌਕੀਆਂ ਜਿਹੜੀਆਂ ਨੇ ਕਟਾਸ ਰਾਜ ਦੇ ਉੱਤੇ ਕਾਇਮ ਕੀਤੀਆਂ। ਇੱਕ ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਕਾਇਮ ਕੀਤਾ ਔਰ ਉਸ ਦੇ ਪਿੱਛੇ ਹੀ ਆਪਣੀ ਇੱਕ ਵੱਡੀ ਹਵੇਲੀ ਬਣਾਈ ਜਿਹੜੀ ਕਿ ਗੌਰਮੈਂਟ ਆਫ ਪਾਕਿਸਤਾਨ ਨੇ 2010 ਦੇ ਵਿੱਚ ਰੈਨੋਵੇਟ ਕਰਨਾ ਸ਼ੁਰੂ ਕੀਤੀ, ਅਤੇ ਹੁਣ ਬਹੁਤ ਜਲਦ ਉਹਦੇ ਵਿੱਚ ਦੁਨੀਆ ਦਾ ਪਹਿਲਾ ਜਨਰਲ ਹਰੀ ਸਿੰਘ ਨਲਵਾ ਜੀ ਦੇ ਨਾਮ ਦੇ ਉੱਤੇ ਬਣਾਇਆ ਗਿਆ ਮਿਊਜ਼ੀਅਮ ਜਿਹੜਾ ਹੈ ਉਹ ਉੱਥੇ ਕਾਇਮ ਕੀਤਾ ਜਾਏਗਾ। ਅਨਮੁੱਲੇ ਖਜ਼ਾਨੇ ਦੱਬੇ ਪਏ ਨੇ ਮੇਰੀ ਧਰਤੀ ਪੰਜਾਬ ਦੇ ਉੱਤੇ, ਔਰ ਅਗਰ ਕੋਈ ਦੇਖਣਾ ਚਾਹੇ ਤਾਂ ਪੰਜਾਬ ਦੇ ਅੰਦਰ ਉਹ ਕੁਛ ਹੈ ਜਿਹੜਾ ਕਿ ਕਿਸੇ ਹੋਰ ਧਰਤੀ ਦੇ ਉੱਤੇ ਨਹੀਂ ਮਿਲ ਰਿਹਾ। ਅਤੇ ਤੁਸੀਂ ਦੇਖ ਰਹੇ ਹੋ ਪੰਜਾਬ ਹੈਰੀਟੇਜ ਦਾਸਤਾਨ। ਆਓ ਅਤੇ ਫਿਰ ਤੁਹਾਨੂੰ ਲੈ ਚੱਲਦੇ ਹਾਂ ਅਸੀਂ ਕਟਾਸ ਰਾਜ, ਔਰ ਤੁਸੀਂ ਕਟਾਸ ਰਾਜ ਦੇਖੋ ਸਾਡੀ ਨਜ਼ਰ ਦੇ ਨਾਲ ਕਿ ਕਟਾਸ ਰਾਜ ਦੀ ਕੀ ਵੈਲਿਊ ਹੈ ਔਰ ਇਹਦੀ ਕੀ ਇੰਪੋਰਟੈਂਸ ਹੈ। ਚੱਲਦੇ ਹਾਂ ਫਿਰ ਕਟਾਸ ਰਾਜ। ਅਸਲਾਮ ਵਾਲੇਕੁਮ ਜੀ, ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ, ਔਰ ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਪੰਜਾਬ ਹੈਰੀਟੇਜ ਦਾਸਤਾਨ। ਜੀ ਹਾਂ, ਪੰਜਾਬ ਹੈਰੀਟੇਜ ਦਾਸਤਾਨ ਦਾ ਪ੍ਰੋਗਰਾਮ ਲੈ ਕੇ ਅੱਜ ਮੈਂ ਪਹੁੰਚਿਆ ਵਾਂ ਨੌਰਥ ਵੈਸਟ ਪੰਜਾਬ ਦੇ ਅੰਦਰ ਕੱਲਰ ਕਹਾਰ ਦੇ ਕੋਲ। ਤੁਸੀਂ ਕਟਾਸ ਰਾਜ ਦਾ ਨਾਮ ਸੁਣਿਆ ਹੋਏਗਾ। ਕਟਾਸ ਰਾਜ ਜਿਹੜਾ ਕਿ ਹਿੰਦੂਇਜ਼ਮ ਦਾ ਇੱਕ ਬਹੁਤ ਪਵਿੱਤਰ ਅਸਥਾਨ ਹੈ, ਜਾਂ ਤੁਸੀਂ ਕਹਿ ਸਕਦੇ ਹੋ ਕਿ ਅਗਰ ਹਿੰਦੂਇਜ਼ਮ ਦੀ ਹਿਸਟਰੀ ਨੂੰ ਤੁਸੀਂ ਲਿਖਣ ਬੈਠਦੇ ਹੋ ਤਾਂ ਤੁਸੀਂ ਕਟਾਸ ਰਾਜ ਤੋਂ ਬਿਨਾਂ ਔਰ ਇੱਥੇ ਦੇ ਟੈਂਪਲਸ ਤੋਂ ਬਿਨਾਂ ਜਿਹੜਾ ਉਹ ਬਿਲਕੁਲ ਵੀ ਉਹਨੂੰ ਮੁਕੰਮਲ ਨਹੀਂ ਕਰ ਸਕਦੇ। ਅਗਰ ਮਹਾਂਭਾਰਤਾ ਦੀ ਗੱਲ ਕੀਤੀ ਜਾਏ ਯੁੱਧ ਦੀ, ਤਾਂ ਇਹ ਵਿਟਨੈਸ ਹੈ ਜਗ੍ਹਾ। ਉਸ ਤੋਂ ਬਾਅਦ ਅਗਰ ਜੇ ਸ਼ਿਵ ਜੀ ਦੇ ਹੰਝੂਆਂ ਦੀ ਗੱਲ ਕੀਤੀ ਜਾਵੇ ਤਾਂ ਵੀ ਇਹ ਜਗ੍ਹਾ ਜਿਹੜੀ ਹੈ ਉਹ ਗਵਾਹ ਹੈ ਇਸ ਚੀਜ਼ ਦੀ। ਔਰ ਅਗਰ ਦੇਖਿਆ ਜਾਏ ਸਿਵਿਲਾਈਜੇਸ਼ਨ ਚੇਂਜ ਹੁੰਦੀਆਂ ਕਿਸ ਤਰੀਕੇ ਨਾਲ ਇੱਥੇ ਤੱਕ ਕੱਪੜਦੀਆਂ ਨੇ, ਅਤੇ ਉਸਨੂੰ ਤੁਸੀਂ ਸਫ਼ਰ ਤੈਅ ਕਰਦੇ ਦੇਖੋ ਤਾਂ 5 ਤੋਂ 7 ਹਜ਼ਾਰ ਸਾਲ ਦਾ ਸਫ਼ਰ ਜਿਹੜਾ ਸਿਰਫ ਇਸ ਧਰਤੀ ਦੇ ਉੱਤੇ ਜਿਹੜਾ ਉਹ ਤੈਅ ਕੀਤਾ ਜਾਂਦਾ। ਪਹਿਲੇ ਬੁੱਧਿਸਟ ਔਰ ਉਸ ਤੋਂ ਬਾਅਦ ਫਿਰ ਹਿੰਦੂ ਸ਼ਾਹੀ, ਔਰ ਹਿੰਦੂ ਸ਼ਾਹੀ ਤੋਂ ਬਾਅਦ ਫਿਰ ਮੁਗਲ ਪੀਰੀਅਡ ਹੈ। ਮੁਗਲ ਪੀਰੀਅਡ ਗੁਜ਼ਰਦਾ ਤਾਂ ਉਸ ਤੋਂ ਬਾਅਦ ਆ ਜਾਂਦਾ ਹੈ ਇੱਥੇ ਪੰਜਾਬ ਰਾਜ ਆ ਜਾਂਦਾ, ਜਾਂ ਖਾਲਸਾ ਰਾਜ ਜਿਹਨੂੰ ਕਿਹਾ ਜਾਂਦਾ ਸੀ।
ਪੰਜਾਬੀ ਰਾਜ ਕਹਿ ਲਵੋ ਤੁਸੀਂ, ਗੱਲ ਹੋ ਰਹੀ ਸੀ ਮਹਾਰਾਜਾ ਰਣਜੀਤ ਸਿੰਘ ਔਰ ਪੰਜਾਬ ਰਾਜ ਦੀ, ਖਾਲਸਾ ਰਾਜ ਦੀ ਗੱਲ ਹੋ ਰਹੀ ਸੀ ਕਿ ਖਾਲਸਾ ਰਾਜ ਦੇ ਵਿੱਚ ਬਹੁਤ ਜ਼ਿਆਦਾ ਸਾਰੀਆਂ ਬਾਰਾਦਰੀਆਂ ਬਣਾਈਆਂ ਗਈਆਂ, ਜਿਸ ਜਗ੍ਹਾ 'ਤੇ ਵੀ ਮਹਾਰਾਜਾ ਰਣਜੀਤ ਸਿੰਘ ਨੇ ਕਿਆਮ ਕੀਤਾ ਗਿਆ, ਜਿੱਥੇ ਵੀ ਜਾ ਕੇ ਉਹ ਜਾ ਕੇ ਬੈਠੇ ਨੇ ਅਤੇ ਉਹਨਾਂ ਨੇ ਉੱਥੇ ਹੀ ਇੱਕ ਬਾਰਾਦਰੀ ਬਣਾ ਦਿੱਤੀ, ਸਪਰਿੰਗ ਪੈਲਸ ਬਣਾ ਦਿੱਤਾ ਜਾਂ ਫਿਰ ਉਹਨਾਂ ਨੇ ਸਮਰ ਪੈਲਸ ਬਣਾ ਦਿੱਤਾ। ਔਰ ਉਹਨਾਂ ਦੀ ਆਰਕੀਟੈਕਚਰ ਦਾ ਇੱਕ ਖੂਬਸੂਰਤੀ ਹੀ ਇਹੀ ਸੀ, ਡਿਫਰੈਂਟ ਥੋੜ੍ਹੀ ਜਿਹੀ ਕਹਿ ਲਵੋ ਤੁਸੀਂ ਕਿ ਵੀ ਬਾਰਾਦਰੀਆਂ ਜਿਹੜੀਆਂ ਨੇ ਉਹਨਾਂ ਦੇ ਦੌਰ ਦੇ ਵਿੱਚ ਹੀ ਪੰਜਾਬ 'ਚ ਸਭ ਤੋਂ ਜ਼ਿਆਦਾ ਬਣਾਈਆਂ ਗਈਆਂ। ਅਗਰ ਤੁਸੀਂ ਦੇਖਦੇ ਹੋ ਲਾਹੌਰ ਦਾ ਹਜ਼ੂਰੀ ਬਾਗ, ਉਹ ਵੀ ਬਾਰਾਦਰੀ, ਫਿਰ ਉਸ ਤੋਂ ਬਾਅਦ ਤੁਸੀਂ ਅਗਰ ਆ ਜਾਂਦੇ ਹੋ ਸ਼ੇਰਾਂਵਾਲਾ ਬਾਗ ਗੁਜਰਾਂਵਾਲਾ, ਉੱਥੇ ਵੀ ਬਾਰਾਦਰੀ, ਫਿਰ ਉਸ ਤੋਂ ਇਲਾਵਾ ਤੁਸੀਂ ਰੇਲਵੇ ਟਰੈਕ ਗੁਜਰਾਂਵਾਲਾ ਦਾ ਪਾਰ ਕਰਦੇ ਹੋ ਫਿਰ ਬਾਰਾਦਰੀ ਆਉਂਦੀ ਹੈ, ਫਿਰ ਤੁਸੀਂ ਰਾਮਨਗਰ ਚਲੇ ਜਾਂਦੇ ਹੋ ਉੱਥੇ ਵੀ ਇੱਕ ਬਾਰਾਦਰੀ ਆਉਂਦੀ ਹੈ। ਕੁੱਲ ਮਿਲਾ ਕੇ ਪਾਕਿਸਤਾਨ ਕੋਲ ਇਸ ਵੇਲੇ ਮਹਾਰਾਜਾ ਰਣਜੀਤ ਸਿੰਘ ਨਾਲ ਜੁੜੀਆਂ ਹੋਈਆਂ 7 ਬਾਰਾਦਰੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਬਾਰਾਦਰੀ ਐਬ। ਗੱਲ ਜਦੋਂ ਵੀ ਆਉਂਦੀ ਹੈ ਤਵਾਰੀਖ ਦੀ ਜਾਂ ਹਿਸਟਰੀ ਦੀ, ਜਾਂ ਤੁਸੀਂ ਕਹਿ ਲਓ ਕਿ ਹਿਸਟਰੀ ਆਫ ਪੰਜਾਬ ਦੀ, ਅਤੇ ਐਸੇ ਐਸੇ ਦਰ ਖੁੱਲ੍ਹਦੇ ਨੇ, ਐਸੇ ਐਸੇ ਦਰਵਾਜ਼ੇ ਔਰ ਐਸੀਆਂ ਐਸੀਆਂ ਖਿੜਕੀਆਂ ਖੁੱਲ੍ਹ ਜਾਂਦੀਆਂ ਨੇ ਹਿਸਟਰੀ ਦੀਆਂ ਕਿ ਬੰਦਾ ਸੋਚੋ ਗੁਮਾਨ ਜਿਹੜਾ ਉਹ ਇਨਸਾਨ ਦਾ ਨਾਲ ਨਹੀਂ ਰਲਦਾ ਕਿ ਵੀ ਆਖਿਰ ਪੰਜਾਬ ਦੀ ਜਿਹੜਾ ਕਲਚਰ ਐਂਡ ਸਿਵਲਾਈਜੇਸ਼ਨ ਹੈ ਔਰ ਹੈਰੀਟੇਜ ਹੈ ਉਹੀ ਇੰਨਾ ਕਿ ਉਹਦੇ 'ਚ। ਮੈਂ ਕਹਾਂਗਾ ਰੱਬ ਦੀ ਸ਼ੁਰੂ ਤੋਂ ਹੀ ਬਹੁਤ ਮਿਹਰ ਰਹੀ ਹੈ ਪੰਜਾਬ ਦੇ ਉੱਤੇ ਕਿ ਪੰਜਾਬ ਦਾ ਜਿਹੜਾ ਕਲਚਰ ਐਂਡ ਹੈਰੀਟੇਜ ਔਰ ਸਿਵਲਾਈਜੇਸ਼ਨ ਜਿਹੜੀ ਹੈ ਦੁਨੀਆ ਦੀ ਐਂਸ਼ੀਅੰਟ ਸਿਵਲਾਈਜੇਸ਼ਨ ਦੇ ਵਿੱਚੋਂ ਹੈ। ਤਾਰੀਖ ਦੇ ਜਦ ਜਦ ਪੰਨੇ ਤੁਸੀਂ ਖੋਲ੍ਹੋ, ਇੱਕ ਪੰਨਾ ਬੰਦ ਹੁੰਦਾ ਅਤੇ ਦੂਜਾ ਪੰਨਾ ਖੁੱਲ੍ਹਿਆ ਜਾਂਦਾ। ਮੈਂ ਗੱਲ ਕਰ ਰਿਹਾ ਸੀ ਤੁਹਾਡੇ ਕੋਲ 7 ਜਿਹੜੀਆਂ ਤਾਰੀਖੀ ਬਾਰਾਦਰੀਆਂ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੀਆਂ ਬਣੀਆਂ ਹੋਈਆਂ, ਖਾਲਿਸਤਾਨ ਪੰਜਾਬੀ ਰਾਜ ਜਿਹੜਾ ਹੈ ਪੰਜਾਬ ਰਾਜ ਜਾਂ ਖਾਲਸਾ ਰਾਜ ਦੇ ਦੌਰਾਨ ਜਿਹੜੀਆਂ ਬਣੀਆਂ ਨੇ ਉਹਨਾਂ ਦੇ ਵਿੱਚੋਂ ਇੱਕ ਬਾਰਾਦਰੀ ਜਿਹੜੀ ਹੈ ਇਹਦਾ ਵੀ ਜ਼ਿਕਰ ਕੀਤਾ ਜਾਂਦਾ ਕਿ ਇੱਥੇ ਆ ਕੇ ਜਦੋਂ ਮਹਾਰਾਜਾ ਰਣਜੀਤ ਸਿੰਘ ਜਦੋਂ ਵੀ ਨੌਰਥ ਵੈਸਟ ਪੰਜਾਬ ਦੇ ਵਿੱਚ ਆਇਆ ਅਤੇ ਇਸ ਜਗ੍ਹਾ ਦੇ ਉੱਤੇ ਆ ਕੇ ਉਹ ਦਰਸ਼ਨ ਦਿੰਦਾ ਰਿਹਾ, ਔਰ ਉਸ ਤੋਂ ਬਾਅਦ ਇਹ ਨਾਲ ਹੀ ਜਿਹੜੇ ਮਹਾਦੇਵ ਦੇ ਹੱਥਰੋਂ ਦੀ ਬਣੀ ਹੋਈ ਜਿਹੜੀ ਝੀਲ ਹੈ ਇਹਦੇ ਵਿੱਚ ਆ ਕੇ ਉਹ ਜਿਹੜਾ ਇਸ਼ਨਾਨ ਵੀ ਕਰਦੇ ਰਹੇ ਨੇ, ਕਿਉਂਕਿ ਮੁਖਤਲਿਫ ਜਗ੍ਹਾ ਦੇ ਉੱਤੇ ਜ਼ਿਕਰ ਆਉਂਦਾ ਕਿ ਮਹਾਰਾਜਾ ਰਣਜੀਤ ਸਿੰਘ ਸੇਮ ਟਾਈਮ ਆਪਣੇ ਗੁਰੂ ਸਾਹਿਬਾਨ ਤੋਂ ਇਲਾਵਾ ਦੇਵੀ ਦੇਵਤਾਵਾਂ ਦੇ ਅਸਥਾਨਾਂ ਦੇ ਉੱਤੇ ਵੀ ਚੜਾਵੇ ਚੜਾਉਂਦੇ ਰਹੇ ਨੇ। ਅਤੇ ਉਹਨਾਂ ਦੇ ਵਿੱਚੋਂ ਕਟਾਸ ਰਾਜ 'ਤੇ ਇੱਕ ਖਾਸ ਜਗ੍ਹਾ ਸੀ ਜਿਹਦੇ 'ਤੇ ਤਵੱਜੋ ਦੇਣ ਵਾਸਤੇ ਮਹਾਰਾਜਾ ਰਣਜੀਤ ਸਿੰਘ ਨੇ ਡਿਊਟੀ ਲਾਈ ਗਈ, ਔਰ ਇੱਥੇ 4 ਜਿਹੜੀਆਂ ਨੇ ਚੌਕੀਆਂ ਬਕਾਇਦਾ ਤੌਰ 'ਤੇ ਇਹਨੂੰ ਕਵਰ ਕਰਨ ਵਾਸਤੇ ਬਣਾਈਆਂ ਗਈਆਂ ਸਨ, ਜਿਹੜੀਆਂ ਤਾਹਾਲ ਹਾਲੇ ਵੀ ਮੌਜੂਦ ਨੇ। ਇੱਕ ਗੁਰੂ ਘਰ ਜਿਹੜਾ ਬੜੀ ਖੂਬਸੂਰਤੀ ਨਾਲ ਤਾਮੀਰ ਕੀਤਾ ਗਿਆ ਸੀ, ਫਿਰ ਉਸ ਤੋਂ ਬਾਅਦ ਅਲ ਬੈਰੂਨੀ ਵੀ ਇੱਥੇ ਹੀ ਜ਼ਮੀਨ ਦਾ ਕਤਰ ਮਾਪਣੇ ਵਾਸਤੇ ਆਉਂਦਾ। ਇਸ ਜਗ੍ਹਾ ਦੀ ਇੰਪੋਰਟੈਂਸ ਸਿਰਫ ਹਿੰਦੂ ਸ਼ਾਹੀ ਜਾਂ ਹਿੰਦੂਇਜ਼ਮ ਦੀ ਵਜ੍ਹਾ ਨਾਲ ਨਹੀਂ ਹੈ, ਮੈਂ ਕਹਾਂਗਾ ਕਿ ਅਗਰ ਕਲਚਰ ਐਂਡ ਹੈਰੀਟੇਜ ਜਾਂ ਪੰਜਾਬ ਹੈਰੀਟੇਜ ਦਾਸਤਾਨ ਨੂੰ ਅਸੀਂ ਲਿਖਣਾ ਚਾਹੀਏ ਅਤੇ ਇਸ ਕਟਾਸ ਰਾਜ ਤੋਂ ਬਗੈਰ ਅਗਰ ਕਰਨਾ ਚਾਹੀਏ ਤਾਂ ਨਾਮੁਮਕਿਨ। ਮਹਾਦੇਵ ਜਿਨ੍ਹਾਂ ਦੇ ਪੰਜੂਆਂ ਦਾ ਜ਼ਿਕਰ ਕੀਤਾ ਜਾਂਦਾ ਹੈ ਇੱਥੇ ਇਸ ਪਵਿੱਤਰ ਸਥਾਨ ਦੇ ਉੱਤੇ ਕਟਾਸ ਰਾਜ ਦੇ ਬਾਰੇ ਵਿੱਚ, ਵੀ ਕਟਾਸ ਰਾਜ ਦਾ ਅਹਿਮ ਜਿਹੜੀ ਚੀਜ਼ ਹੈ ਉਹ ਹੈ ਸ਼ਿਵ ਮੰਦਿਰ ਹੈ ਜਾਂ ਇੱਥੇ ਦਾ ਸ਼ਿਵਲਿੰਗ ਹੈ। ਸਭ ਕੌਂਟੀਨੈਂਟ ਦਾ ਸਭ ਤੋਂ ਐਂਸ਼ੀਅੰਟ ਸ਼ਿਵਲਿੰਗ ਜਿਹੜਾ ਉਹ ਇਸ ਜਗ੍ਹਾ 'ਤੇ ਮੌਜੂਦ ਹੈ। ਇੱਕ ਹੋਰ ਸ਼ਿਵਲਿੰਗ ਇੱਥੇ ਮਿਲਿਆ ਜਿਹੜਾ ਕਿ ਸਥਾਪਨ ਨਹੀਂ ਕੀਤਾ ਗਿਆ ਹਾਲੇ ਤੱਕ, ਉਹਨੂੰ ਲਾਇਆ ਨਹੀਂ ਗਿਆ ਮੰਦਿਰ ਦੇ ਵਿੱਚ, ਲੇਕਿਨ ਉਹ ਰਾਹ ਸੂਰਤ ਦੇ ਵਿੱਚ ਹਲੇ ਵੀ ਬਾਹਰ ਪਿਆ ਹੋਇਆ। ਆਓ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਉਹ ਸ਼ਿਵ ਜਿਹੜਾ ਸ਼ਿਵਲਿੰਗ ਹੈ ਉਹ ਕਿਸ ਸਾਈਜ਼ ਦਾ ਹੈ ਔਰ ਕਿਸ ਪੱਥਰ ਨਾਲ ਬਣਿਆ ਹੋਇਆ। ਆਓ ਫਿਰ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਇਹ ਸ਼ਿਵਲਿੰਗ ਹੈ ਜੀ ਜਿਹਦਾ ਮੈਂ ਜ਼ਿਕਰ ਕਰ ਰਿਹਾ ਸੀ ਕਿ ਇਹ ਸ਼ਿਵਲਿੰਗ ਜਿਹੜਾ ਘੱਟੋ ਘੱਟ ਇਸ ਵੇਲੇ ਤੁਸੀਂ ਦੇਖੋ 3.5 ਫੁੱਟ ਦਾ ਹੈ। 3.5 ਫੁੱਟ ਦਾ ਸ਼ਿਵਲਿੰਗ ਜਿਹੜਾ ਐਸੇ ਹੀ ਕਟਾਸ ਰਾਜ ਦੇ ਖੰਡਰਾਤ ਦੇ ਵਿੱਚੋਂ ਜਿਹੜਾ ਡਿਊਰਿੰਗ ਐਸਕੀਵੇਸ਼ਨ ਜਾਂ ਖੁਦਾਈ ਦੇ ਦੌਰਾਨ ਇੱਥੋਂ ਜਿਹੜਾ ਸਭ ਤੋਂ ਵੱਡਾ ਸ਼ਿਵਲਿੰਗ ਜਿਹੜਾ ਮਿਲਿਆ ਉਹ ਮੈਂ ਉਸਦੇ ਕੋਲ ਖਲੋਤਾ ਹੋਇਆ। ਔਰ ਸ਼ਿਵਲਿੰਗ ਦੀ ਕੀ ਇੰਪੋਰਟੈਂਸ ਹੈ ਇਹ ਇੱਕ ਹਿੰਦੂ ਧਰਮ ਦੇ ਬੰਦੇ ਕੋਲੋਂ ਹੀ ਪੁੱਛਿਆ ਜਾ ਸਕਦਾ ਹੈ, ਕਿਉਂਕਿ ਮਹਾਦੇਵ ਦੇ ਲਿੰਗਮ ਦੀ ਜਿਹੜੀ ਹੈ ਪੂਜਾ ਕੀਤੀ ਜਾਂਦੀ ਹੈ, ਦੁਨੀਆਂ ਸਭ ਤੋਂ ਵੱਡੀ ਜਿਹੜੀ ਪੂਜਾ ਅਗਰ ਹੁੰਦੀ ਹੈ ਤਾਂ ਉਹ ਸ਼ਿਵਲਿੰਗ ਦੀ ਹੁੰਦੀ ਹੈ, ਜਿਹਦੇ ਵਾਸਤੇ ਸ਼ਿਵਾਲਾ ਬਣਾਏ ਜਾਂਦੇ ਨੇ। ਇਸ ਤਰ੍ਹਾਂ ਕੁੱਲ ਮਿਲਾ ਕੇ ਅਗਰ ਇਸ ਬਿਲਡਿੰਗ ਨੂੰ ਅਸੀਂ ਕਹੀਏ ਸ਼ਿਵ ਮਹਾਰਾਜ ਦਾ ਸ਼ਿਵਾਲਾ ਹੈ ਅਤੇ ਨੋ ਡਾਊਟ। ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ, ਔਰ ਤੁਸੀਂ ਦੇਖ ਰਹੇ ਹੋ ਪੰਜਾਬ ਹੈਰੀਟੇਜ ਦਾਸਤਾਨ। ਮੈਂ ਪਹੁੰਚ ਗਿਆ ਵਾਂ, ਤੁਸੀਂ ਕਹਿ ਸਕਦੇ ਹੋ ਦੁਨੀਆ ਦਾ ਪਹਿਲਾ ਸ਼ਿਵ ਮੰਦਿਰ ਜਿਹੜਾ ਹੈ
ਜਿਹੜਾ ਕਿ ਇੱਥੇ ਬਣਾਇਆ ਗਿਆ ਸੀ ਕਟਾਸ ਰਾਜ ਦੇ ਵਿੱਚ। ਸ਼ਿਵ ਜੀ ਜਦੋਂ ਪਾਰਵਤੀ ਜੀ ਦੀ ਯਾਦ ਦੇ ਵਿੱਚ ਰੋ ਰੋ ਕੇ ਬੈਠੇ ਤੇ ਉਹ ਇਹੀ ਜਗ੍ਹਾ ਸੀ, ਇੱਥੇ ਹੀ ਬੈਠ ਕੇ ਉਹਨਾਂ ਨੇ ਜਿਹੜੀ ਉਹ ਗਿਆਨ ਕਰਨਾ ਸ਼ੁਰੂ ਕੀਤਾ। ਇਹ ਹਨ ਪਾਰਵਤੀ ਜੀ ਔਰ ਇਹ ਹਨ ਸ਼ਿਵ ਮਹਾਰਾਜ ਔਰ ਇਹ ਹੈ ਇਹਨਾਂ ਦਾ ਅੱਗੇ ਸ਼ਿਵਲਿੰਗ ਔਰ ਇਹਨਾਂ ਦਾ ਜਿਹੜਾ ਬੈਲ ਹੈ ਜਿਹਦਾ ਬਹੁਤ ਜ਼ਿਆਦਾ ਜ਼ਿਕਰ ਆਉਂਦਾ ਨੰਦੀ, ਇਹਦੇ ਉੱਤੇ ਇਹਨਾਂ ਨੇ ਬਹੁਤ ਸਵਾਰੀ ਕੀਤੀ ਹੈ ਜਿਹਦੀ ਵਜ੍ਹਾ ਨਾਲ ਇਹ ਕਾਫ਼ੀ ਜ਼ਿਆਦਾ ਤੁਹਾਨੂੰ ਪੋਰਟਰੇਟ 'ਚ ਨਜ਼ਰ ਆਏਗਾ। ਫਿਰ ਉਸ ਤੋਂ ਬਾਅਦ ਅਗਰ ਤੁਸੀਂ ਦੇਖਦੇ ਹੋ ਤਾਂ ਇਹ ਗਣੇਸ਼ ਜਿਹੜੇ ਨੇ ਪਾਰਵਤੀ ਜੀ ਗੋਦ ਚੜ੍ਹ ਨੇ ਔਰ ਇਹ ਦੇਖੋ ਤੁਸੀਂ ਤਰਸ਼ੂਲ ਵੀ ਹੈ ਉਹਨਾਂ ਦਾ, ਇਹ ਸ਼ਿਵ ਜੀ ਦਾ ਤਰਸ਼ੂਲ। ਤਰਸ਼ੂਲ ਜਿਹੜਾ ਹੈ ਇਸ ਇਹੀ ਧਰਤੀ ਜਿਹੜੀ ਹੈ ਇਹ ਜਗ੍ਹਾ ਜਿਹੜੀ ਹੈ ਚਕਵਾਲ ਦਾ ਇਹੀ ਏਰੀਆ ਕਟਾਸ ਰਾਜ ਦਾ ਜਿੱਥੋਂ ਕਿ ਤਰਸ਼ੂਲ ਜਿਹੜਾ ਉਹ ਇਜਾਦ ਹੁੰਦਾ ਔਰ ਪਹਿਲੀ ਵਾਰੀ ਹਿੰਦੂਇਜ਼ਮ ਦੇ ਵਿੱਚ ਜਿਹੜਾ ਤਰਸ਼ੂਲ ਦਾ ਜ਼ਿਕਰ ਕੀਤਾ ਜਾਂਦਾ, ਜਿਹੜਾ ਕਿ ਮਹਾਦੇਵ ਦਾ ਜਾਂ ਸ਼ਿਵ ਜੀ ਦਾ ਤਰਸ਼ੂਲ ਹੈ, ਇਹਦੇ ਨਾਲ ਹੀ ਉਹ ਡਮਰੂ ਜਿਹੜਾ ਲਟਕਾਇਆ ਹੁੰਦਾ ਸੀ। ਇਹ ਉਹ ਦੁਨੀਆਂ ਦਾ ਪਵਿੱਤਰ ਔਰ ਤਾਰੀਖੀ ਜਿਹੜਾ ਸ਼ਿਵਲਿੰਗ ਹੈ ਜਿਹਨੂੰ ਕਿ ਪਹਿਲੇ ਸ਼ਿਵਲਿੰਗ ਕਿਹਾ ਜਾਂਦਾ ਹੈ ਕਿ ਧਰਤੀ ਦੇ ਉੱਤੇ ਪਹਿਲਾ ਸ਼ਿਵਲਿੰਗ ਜਿਹੜਾ ਸੀ ਸ਼ਿਵ ਮਹਾਰਾਜ ਦਾ ਉਹ ਇਸ ਜਗ੍ਹਾ ਦੇ ਉੱਤੇ ਸੀ। ਪਾਰਵਤੀ ਦੀ ਯਾਦ ਵਿੱਚ ਜਦੋਂ ਰੋਏ ਤਾਂ ਇੱਥੋਂ ਸਿਰਫ ਚੰਦ ਤਕਰੀਬਨ 15 ਫੁੱਟ ਦੇ ਫਾਸਲੇ ਦੇ ਉੱਤੇ ਹੀ ਉਹਨਾਂ ਦਾ ਜਿਹੜਾ ਹੰਝੂ ਜਿਹੜਾ ਦੱਸਿਆ ਜਾਂਦਾ ਉਹ ਡਿੱਗਿਆ ਔਰ ਉੱਥੋਂ ਜਿਹੜੀ ਹੈ ਉਹ ਲੇਕ ਅੱਜ ਤੱਕ ਜਿਹੜੀ ਹੈ ਖੁਸ਼ਕ ਨਹੀਂ ਹੋਈ ਔਰ ਉਹਦਾ ਪਾਣੀ ਜਿਹੜਾ ਹਰੇ ਰੰਗ ਦਾ ਹੀ ਰਹਿੰਦਾ। ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ।